हरजस टीवी देख रहे सारे दर्शकों का मैं वैशानी भारद्वाज विचार चर्चा प्रोग्राम दे विच निघा स्वागत करते हैं। अज आप गलबात करांगे मेरे साथी हरविंदर सिंह जी दे नाल। सर बहुत बहुत स्वागत है थोड़ा। अज आप जिस विषय के उत्ते गल करांगे वह विषय है नशा। नशा जिहड़ा है पंजाब दे विच बहुत ज्यादा वधदा जा रहा है, उहदे बारे आप गलबात करांगे हरविंदर जी दे नाल। हरविंदर जी की ख्याल है थोड़े नशे नूं लैके, पंजाब दे विच जिहड़ा नशा है या होर सूबियां दे विच वी नशा वधदा जा रहा है, उहदे की प्रमुख जिहड़े मुख कारण की रहिणगे? देखो कोई भी बंदा जदों नशे दा आदी हुंदा है ना, उहदे बहुत सारे कारण। जो मेजर कारण सोसाइटी दे विच सानूं नज़र आ रहे हैं वह हैगे आ, एक तां बेरोजगारी है, बिल्कुल ठीक है जी, और दूसरा है उहदे विच अनपढ़ता। अनपढ़ता तो भाव यह नहीं है कि वो कभी स्कूल नहीं गया जां वो कभी हाई स्कूल नहीं गया जां ग्रेजुएट नहीं है, बिल्कुल एक कोरा एक चिट्टा कागज़ है, वह नहीं है। अनपढ़ता का मतलब कि उन्हों वो नशे के बारे अवेयर नहीं है, ये बारे जो ये बुरे प्रभाव शरीर के उत्ते पैंदे है, घर के विच पैंदे है, सोसाइटी च पैंदे है, उहदे बारे वो अवेयर नहीं है। उस उहदा मतलब मेरे कहने का मतलब कि वह वाली अनपढ़ता तो वो जिहड़े हैगे ने नौजवान जिहड़े आ प्रभावित हो। सर पर जिहड़ा तुसी पहला पॉइंट बोलिया कि बेरोजगारी, बेरोजगारी जिहड़ा नशियां दा कारण किदां हो सकदा, मतलब बेरोजगारी दे विच तां पहले बंदे कोल पैसे नहीं हुंदे हैगे, तां मतलब की कहना चाहुंदे हो फिर जिहड़ियां लुट्टां खोहां हुंदियां आ या फिर किसे भी तरहां दी चोरी डकैती हुंदी आ, फिर किसे दा कोई गोल्ड लुट के लै जांदा या चलदे जांदे, तां किते ना किते इह वी कारण हैगा या नशियां दा जिहड़े बेरोजगार लोक आ? देखो नशे लुट खोह जिहड़ी हुंदी है वह जिहड़े लोग नशा करते हैं, जिहड़े नौजवान नशा करते हैं वह भी इस चीज़ के कारण है, लेकिन बेरोजगारी इन्ह सारे कारणों का लुट्टा खोहां का चोरी का डकैती का नशा करन का वह बेरोजगारी उन्हां दी मेन जड़ है। जे किसी बंदे नूं किसी नौजवान नूं बच्चे नूं किसी नूं नौकरी मिल जाएगी उहदी जेब दे विच चार पैसे पैणगे उहदा दिमाग इस चीज़ वल नहीं जाएगा कि मैं किसी की लुट खोह करा चेन स्नैचिंग करा जां कोई चोरी डकैती करा, उहदा दिमाग उधर नहीं जाऊगा। लेकिन जे बेरोजगारी है उहदे कोल आमदन का कोई जरिया नहीं हैगा, ना सरकार वल्लों कोई वो चीज़ उहनूं सहूलत दित्ती जा रही है, ना ही कोई सोसाइटी दे विच कोई इस तरह की कोई फैसिलिटी हैगी है कि नौजवानों नूं जिहड़ा हैगा वो बेरोजगार जिहड़ा मुहैया करवाया जाए। तो इस मतलब मेन कारण यही है कि बेरोजगारी इन्हां बाकी चीज़ों की जड़ है। मतलब कितने ना कितने थानू नहीं लगता सरकार की भी इतने गलती हैगी आ, क्योंकि जो पास आउट होंगे स्टूडेंट्स बहुत ज्यादा मात्रा के होंगे आ, पर जो नौकरियां आ वो मतलब कि कुछ आंकड़िया के विच ही मतलब कि होंगे स्टूडेंट्स के लिए? देखो सरकार की हो सकता सरकार के सिस्टम के कोई यहोजी चीज़ा नहीं बनिया हुई, सरकार इस सिस्टम वाल ध्यान नहीं दे पा रही कि नौजवानों को ज़्यादा तो ज़्यादा नौकरियां प्रोवाइड करवाई जाए जो उन्होंने रोज़गार का प्रबंध कर सके। ये एक ही कारण है जे सरकार सूबे दे विच बाहरले निवेशकों उन्होंने ऑफर दे कि तुसी पंजाब दे विच आओ, इत्थे आके तुसी अपने उद्योग लाओ कारखाने लाओ और साढ़े पंजाबी जिहड़े सूबे दे जिहड़े नौजवान ने और उन्होंने मौका मिले उन्होंने कारखानों दे विच उद्योगों दे विच नौकरी करन दा, फिर इस समस्या तो आपां निजात पा सकदे। एक गल मैं फिर तुहानूं टोक के पुछना चाहुंदी आ, किते ना किते तुहानूं नहीं लगदा देखो जिहड़े बाहरले सूबियां दे लोक आ हना ओह वी पंजाब दे विच आ के रोजगार करदे, किते ना किते पंजाबियां दे विच जिहदा पहला खेतीबाड़ी बहुत ज्यादा करदे हुंदे सीगे पंजाबी बंदे हना, पंजाबी जिहड़े नौजवान सीगे, पर लेकिन अजकल दे विच जिहड़ा उहनां दा रुझान आ खेतीबाड़ी वाले लै लो हना, किसे भी जिहड़े आपां पंजाब दे विच कारोबार करदे उह घटदा जा रिहा आ, उह जिहड़े काम आ उह मतलब कि जिहड़े दूसरे परदेसी जिहड़े आ बंदे काम करन दे लई आए उहनां नूं मतलब कि देई जा रहे आ, ते आप वेहले बैठे आ नशे कर रहे आ किते होर। देखो इह गल तुहाडी बिलकुल ठीक हैगी है, जिहड़ा साडे इत्थे प्रवास हो रिहा है बाहरले सूबियां तों जिहड़े इत्थे लोक आ रहे ने इत्थे लेबर करते हैं दिहाड़ियाँ करते हैं जां होर कारखाने विच काम करते हैं, सरकार नूं इस चीज़ बारे भी एक सख्त नीति बनानी चाहिए है कि जिहड़े कारखाने इत्थे लगे हुए ने उद्योग वड्डियां वड्डियां कंपनियां दे लगे हुए ने उत्थे एक रिजर्व कोटा जां एक इहो जिहा कोई सिस्टम होना चाहिए कि जिहड़ी पहल दे आधार दे उत्ते नौकरी है वह पंजाबियों नूं दित्ती जावे। लेकिन मैं एक गल करना चाहनी हां वी किते ना किते जिहड़े पंजाबी नौजवान उहनां दा अपना ही रुझान खेतीबाड़ी तों या कह लो पिछे हटण दा आया। देखो खेतीबाड़ी तों रुझान पिछे हटण दा कारण की हैगा कि तुसीं देखो अज दे समें दे विच मौसम दी मार पई है खेती उपर बहुत ज्यादा, उस तों बाद विच खेती दे उपर एक उचित मुल नहीं मिलदा किसान नूं,
ਉਹ ਵੀ ਇਸ ਚੀਜ਼ ਦਾ ਜ਼ਿੰਮੇਦਾਰ ਹੈਗਾ। ਮਤਲਬ ਕਿਤੇ ਨਾ ਕਿਤੇ ਸਰਕਾਰ ਇਸ ਚੀਜ਼ ਦੀ ਹਾਂਜੀ ਸਰਕਾਰ ਹਾਂਜੀ ਤੋਂ ਵੀ ਮੂੰਹ ਪਿੱਛੇ ਹਟ ਹਾਂਜੀ ਹਾਂਜੀ ਸਰਕਾਰ ਤੋਂ ਜੋ ਉਹਨਾਂ ਨੂੰ ਕਿਸਾਨ ਨੂੰ ਜੋ ਆਮਦਨ ਇੱਕ ਕਿੱਲੇ ਤੋਂ ਹੋਣੀ ਚਾਹੀਦੀ ਆ ਜਾਂ ਉਹਦੀ ਖੇਤੀ ਤੋਂ ਹੋਣੀ ਚਾਹੀਦੀ ਆ ਉਹ ਉਹਨੂੰ ਪ੍ਰੋਪਰ ਨਹੀਂ ਹੋ ਪਾ ਰਹੀ। ਇਸ ਕਰਕੇ ਉਹਨਾਂ ਦਾ ਰੁਝਾਨ ਜਿਹੜਾ ਆ ਉਹ ਪੰਜਾਬ ਦੇ ਨੌਜਵਾਨਾਂ ਦਾ ਬਾਹਰਲੇ ਦੇਸ਼ਾਂ ਵੱਲ ਹੋ ਗਿਆ ਕਿ ਅਸੀਂ ਉੱਥੇ ਜਾ ਕੇ ਪੈਸਾ ਕਮਾਉਂਦੇ ਹਾਂ। ਦੇਖੋ ਮੇਰਾ ਇਹ ਮੰਨਣਾ ਆ, ਮੈਂ ਵੀ ਪਿੰਡਾਂ ਦੇ ਵਿੱਚੋਂ ਆਇਆ, ਸਾਰੇ ਜਿੰਨੇ ਵੀ ਜ਼ਿਮੀਦਾਰ ਭਰਾ ਨੇ ਕਿਸਾਨ ਨੇ ਉਹ ਆਪਣੀ ਰੋਜੀ ਰੋਟੀ ਇਕੱਲੀ ਖੇਤੀ ਤੋਂ ਨਹੀਂ ਚਲਾਉਂਦੇ, ਉਹਨਾਂ ਨੂੰ ਹੋਰ ਕੋਈ ਨਾ ਕੋਈ ਕੰਮ ਨਾਲ ਕਰਨਾ ਹੀ ਪੈਂਦਾ ਆ। ਖੇਤੀਬਾੜੀ ਦੇ ਨਾਲ ਉਹਨਾਂ ਦੀਆਂ ਬੇਸਿਕ ਜ਼ਰੂਰਤਾਂ ਤਾਂ ਪੂਰੀਆਂ ਹੋ ਸਕਦੀਆਂ, ਲੇਕਿਨ ਜੇ ਸਮਾਜ ਵਿੱਚ ਵਿਚਰਨਾ ਉੱਥੇ ਚਾਰ ਪੈਸਿਆਂ ਦੀ ਲੋੜ ਹੁੰਦੀ ਹੈ ਤੇ ਉਹਨਾਂ ਨੂੰ ਕੰਮ ਕਰਨਾ ਪੈਂਦਾ। ਉਸ ਤੋਂ ਬਾਅਦ ਖੇਤੀ ਦਾ ਜੋ ਉਹਨਾਂ ਨੂੰ ਮੁੱਲ ਮਿਲਣਾ ਚਾਹੀਦਾ ਸਰਕਾਰ ਵੱਲੋਂ ਉਹ ਨਹੀਂ ਮਿਲਦਾ, ਠੀਕ ਹੈ। ਔਰ ਉਹਦੀ ਵਜ੍ਹਾ ਕਰਕੇ ਵੀ ਨੌਜਵਾਨਾਂ ਦੇ ਵਿੱਚ ਨਿਰਾਸ਼ਾ ਆ ਕਿ ਉਹ ਖੇਤੀ ਤੋਂ ਆਪਣਾ ਮੂੰਹ ਮੋੜ ਕੇ ਬਾਹਰਲੇ ਦੇਸ਼ਾਂ ਵਿੱਚ ਜਾ ਰਿਹਾ। ਔਰ ਜਿਹੜੇ ਕਾਰਖਾਨੇ ਇੱਥੇ ਲੱਗ ਰਹੇ ਨੇ ਉਹ ਸ਼ਾਇਦ ਮੈਨੂੰ ਜਿਸ ਤੱਕ ਲੱਗਦਾ ਕਿ ਉਹ ਉਚਿਤ ਤਨਖਾਹਾਂ ਉਹ ਲੋੜ ਅਨੁਸਾਰ ਤਨਖਾਹਾਂ ਨਹੀਂ ਦੇ ਪਾ ਰਹੇ ਜਾਂ ਉਹਨਾਂ ਦਾ ਕੋਈ ਲੇਬਰ ਸਟਰਕਚਰ ਕੁਛ ਇੱਦਾਂ ਦਾ ਹੈਗਾ ਕਿ ਜਿਹੜੇ ਉਹ ਨੌਜਵਾਨ ਉੱਥੇ ਪੰਜਾਬੀ ਨੌਜਵਾਨ ਨੇ ਘੱਟ ਇੰਟਰਸਟ ਲੈਂਦੇ ਆ ਉੱਥੇ ਕੰਮ ਕਰਨ ਵਾਸਤੇ। ਸਰ ਇੱਕ ਸਟੂਡੈਂਟ ਲਾਈਫ ਆ ਜਿਹੜੀ ਹੈ ਨਾ, ਸਟੂਡੈਂਟਸ ਦੇ ਵਿੱਚ ਵੀ ਜਿਹੜਾ ਨਸ਼ਾ ਆ ਬਹੁਤ ਵੱਡੀ ਕਗਾਰ ਦੇ ਉੱਤੇ ਵੱਧਦਾ ਜਾ ਰਿਹਾ ਹੈ, ਉਹਦੇ ਕੀ ਕਾਰਨ ਰਹਿ? ਦੇਖੋ ਨਸ਼ਾ ਨਸ਼ਾ ਬੇਰੁਜ਼ਗਾਰੀ ਜਾਂ ਸਟ੍ਰੈਸ ਤੋਂ ਦੂਰ ਕਰਨ ਵਾਸਤੇ ਤਾਂ ਕੀਤੇ ਜਾਂਦਾ, ਕਿਤੇ ਨਾ ਕਿਤੇ ਮੈਂ ਇਹ ਮੰਨਦਾ ਹਾਂ ਕਿ ਅੱਜ ਦੇ ਸਮੇਂ ਦੇ ਵਿੱਚ ਬੱਚਿਆਂ ਵੱਲੋਂ ਬੱਚੇ ਵੀ ਇਹਦੀ ਲਪੇਟ ਵਿੱਚ ਆ ਰਹੇ ਆ, ਕੁੜੀਆਂ ਵੀ ਇਸ ਲਪੇਟ ਦੇ ਵਿੱਚ ਆ ਰਹੀਆਂ। ਕਿਤੇ ਨਾ ਕਿਤੇ ਸਟ੍ਰੈਸ ਜਿਹੜਾ ਮਾਇੰਡ ਦੇ ਉੱਤੇ ਹੁੰਦਾ, ਅਸੀਂ ਦਿਮਾਗ ਦੇ ਉੱਤੇ ਸਟ੍ਰੈਸ ਨੂੰ ਰਿਲੀਜ਼ ਕਰਨ ਵਾਸਤੇ ਵੀ ਕਈ ਵਾਰੀ ਨਸ਼ਾ ਕਰਦੇ ਹਾਂ। ਔਰ ਬੱਚਿਆਂ ਦੇ ਵਿੱਚ ਇਹ ਰੁਝਾਨ ਮੈਨੂੰ ਜਿੱਥੇ ਤੱਕ ਲੱਗਦਾ ਸ਼ਾਇਦ ਸਟੇਟਸ ਸਿੰਬਲ ਵੀ ਬਣਦਾ ਜਾ ਰਿਹਾ ਹੈ ਨਾ। ਕੁਛ ਉਹਨਾਂ ਨੂੰ ਇਹੋ ਜਿਹਾ ਨਸ਼ਿਆਂ ਵਾਲੇ ਕੁਛ ਗਾਣੇ ਨੇ, ਕੁਛ ਨਸ਼ਿਆਂ ਵਾਲੀਆਂ ਕੁਝ ਵਿਜ਼ੂਅਲਾਈਜੇਸ਼ਨਸ ਜਿਹੜੀਆਂ ਹੋ ਰਹੀਆਂ ਨੇ। ਹਾਂਜੀ, ਸਟੂਡੈਂਟਸ ਲਾਈਫ ਜ਼ਿਆਦਾਤਰ ਨਸ਼ਾ ਕਰਕੇ ਜਾਂ ਕੁਛ ਵੀ ਇਸ ਤਰ੍ਹਾਂ ਦੇ ਨਸ਼ੇ ਵਾਲੀਆਂ ਚੀਜ਼ਾਂ ਲੈ ਕੇ ਆਪਣੇ ਬਹੁਤ ਕੂਲ ਸਮਝਦੇ ਆ। ਜੀ ਹਾਂ, ਕੂਲ ਸਮਝਦੇ ਆ। ਹਾਂਜੀ ਹਾਂ, ਪਤਾ ਲੱਗਦਾ ਹੈ ਕਿ ਇਹਨਾਂ ਦੇ ਕਿੰਨੇ ਨੁਕਸਾਨ ਆਏ ਆ। ਜੀ ਜੀ, ਬਹੁਤ ਜ਼ਿਆਦਾ ਕੂਲ ਸਮਝਦੇ ਆਪਣੇ ਆਪ ਨੂੰ। ਸਰ ਇਹਦੇ ਬਾਰੇ ਮਤਲਬ ਤੁਹਾਨੂੰ ਨਹੀਂ ਲੱਗਦਾ ਕਿਤੇ ਨਾ ਕਿਤੇ ਸਰਕਾਰ ਨੂੰ ਬਹੁਤ ਜ਼ਿਆਦਾ ਧਿਆਨ ਦੇਣ ਦੀ ਲੋੜ ਆ ਵੀ ਯੂਨੀਵਰਸਿਟੀਆਂ ਦੇ ਵਿੱਚ, ਕਾਲਜਾਂ ਵਿੱਚ ਨਸ਼ਾ ਕਿੱਦਾਂ ਅੰਦਰ ਜਾਂਦਾ ਆ ਜਾਂ ਕਿਤੇ ਨਾ ਕਿਤੇ ਉਹ ਵੀ ਰਲੇ ਮਿਲੇ ਹੁੰਦੇ ਆ? ਤੁਹਾਡੀ ਗੱਲ ਨਾਲ 100% ਸਹਿਮਤ ਆ ਜੀ ਵਿਸ਼ਾਲੀ ਜੀ, ਕਿ ਸਰਕਾਰ ਨੂੰ ਇਸ ਸਿਸਟਮ ਵੱਲ ਖਾਸ ਧਿਆਨ ਦੇਣਾ ਚਾਹੀਦਾ, ਬਹੁਤ ਜ਼ਿਆਦਾ ਧਿਆਨ ਦੇਣ ਦੀ ਲੋੜ, ਤਾਂ ਕਿ ਨਸ਼ੇ ਰੋਕੇ ਜਾ ਸਕਣ। ਦੇਖੋ ਸਾਡੇ ਸਕੂਲ ਜਿਹੜੇ ਬੱਚੇ ਨੇ ਉਹ ਸਾਡੇ ਆਉਣ ਵਾਲੇ ਸਿਸਟਮ ਦਾ ਬੇਸ ਨੇ, ਠੀਕ ਹੈ। ਜੇ ਅੱਜ ਸਾਡੀ ਪੀੜ੍ਹੀ ਨਸ਼ਿਆਂ ਦੇ ਵਿੱਚ ਫਸ ਗਈ, ਨਸ਼ਿਆਂ ਦੇ ਵਿੱਚ ਗਲ ਗਈ, ਉਹ ਨਸ਼ਿਆਂ ਵਿੱਚੋਂ ਨਿਕਲ ਨਹੀਂ ਪਾ ਰਹੀ, ਕਿੰਨੀਆਂ ਮੌਤਾਂ ਹੁੰਦੀਆਂ ਨੇ ਹੈ ਨਾ। ਤੁਸੀਂ ਦੇਖੋ 23 ਦਸੰਬਰ 2022 ਦੇ ਵਿੱਚ 190 ਲੋਕਾਂ ਦੀ ਡੈਥ ਹੋਈ ਨਸ਼ਿਆਂ ਦੇ ਕਾਰਨ ਪੂਰੇ ਸੂਬੇ ਦੇ ਵਿੱਚ, ਔਰ ਇੱਕ ਬਹੁਤ ਵੱਡੀ ਗਿਣਤੀ ਹੈ, ਠੀਕ ਹੈ। ਜੇ ਇਸੇ ਤਰੀਕੇ ਨਾਲ ਇਹ ਰੁਝਾਨ ਅੱਗੇ ਵੱਧਦਾ ਗਿਆ ਤਾਂ ਆਉਣ ਵਾਲੇ ਹੋਰ 10-15 ਸਾਲਾਂ ਦੇ ਵਿੱਚ ਉਹ ਸਰਕਾਰ ਦੇ ਹੀ ਸਿਸਟਮ ਦੇ ਵਿੱਚ ਕੰਮ ਕਰਨ ਵਾਸਤੇ ਉਹਨਾਂ ਨੂੰ ਪੰਜਾਬੀ ਨੌਜਵਾਨ ਨਹੀਂ ਮਿਲਣੇ। ਦੇਖੋ ਪੰਜਾਬੀ ਸੂਬਾ ਇੱਕ ਇਹੋ ਜਿਹਾ ਸੂਬਾ ਸੀ ਜਿਹੜਾ ਸੂਰਵੀਰਾਂ ਦੇ ਨਾਮ ਤੋਂ ਜਾਣਿਆ ਜਾਂਦਾ ਸੀ, ਬਹਾਦਰਾਂ ਦੇ ਨਾਮ ਤੋਂ ਜਾਣਿਆ ਜਾਂਦਾ ਸੀਗਾ, ਠੀਕ ਹੈ। ਔਰ ਇੱਥੋਂ ਦੇ ਲੋਕ ਮਹਿਮਾਨ ਨਵਾਜ਼ੀ ਤੋਂ ਜਾਣੇ ਜਾਂਦੇ ਸੀਗੇ, ਲੇਕਿਨ ਅੱਜ ਸਾਡਾ ਸਿਸਟਮ ਬਦਨਾਮ ਹੋ ਰਿਹਾ ਹੈ ਪੰਜਾਬੀ ਸੂਬਾ ਨਸ਼ੇ ਕਰਕੇ, ਚੋਰੀ ਕਰਕੇ, ਡਕੈਤੀ ਕਰਕੇ, ਤੇ ਔਰ ਇਹ ਚੀਜ਼ਾਂ ਕਿਤੇ ਨਾ ਕਿਤੇ ਸਾਨੂੰ ਸ਼ਰਮ ਮਹਿਸੂਸ ਕਰਦੀਆਂ ਨੇ ਕਿ ਸਾਡੇ ਬੱਚੇ ਜਿਹੜੇ ਨੇ ਉਹ ਨਸ਼ਿਆਂ ਦੇ ਵਿੱਚ ਫਸੇ ਹੋਏ ਆ ਔਰ ਅਸੀਂ ਉਹਨਾਂ ਲਈ ਕੁਛ ਵੀ ਨਹੀਂ ਕਰ ਪਾ ਰਹੇ। ਚਲੋ ਸਰ, ਗੱਲਾਂ ਦਾ ਸਿਲਸਿਲਾ ਤਾਂ ਕਦੇ ਖਤਮ ਨਹੀਂ ਹੁੰਦਾ ਹੈਗਾ। ਫਿਲਹਾਲ ਆਪਾਂ ਇੱਕ ਛੋਟਾ ਜਿਹਾ ਬ੍ਰੇਕ ਲਵਾਂਗੇ, ਸਮਾਂ ਹੋ ਗਿਆ ਇੱਕ ਬ੍ਰੇਕ ਦਾ, ਮਿਲਦੇ ਹਾਂ ਬ੍ਰੇਕ ਤੋਂ ਬਾਅਦ। ਬ੍ਰੇਕ ਤੋਂ ਬਾਅਦ ਇੱਕ ਵਾਰ ਫਿਰ ਤੁਹਾਡਾ ਹਰਜਸ ਟੀਵੀ ਦੇ ਵਿੱਚ ਬਹੁਤ ਬਹੁਤ ਸਵਾਗਤ ਹੈ। ਆਪਾਂ ਗੱਲ ਕਰ ਰਹੇ ਸੀਗੇ ਜਿਹੜੀ ਨੌਜਵਾਨ ਪੀੜ੍ਹੀ ਆ ਨਸ਼ਿਆਂ ਦੇ ਵਿੱਚ ਆਪਣਾ ਰੁਝਾਨ ਵਧੇਰੇ ਦਿਖਾ ਰਹੀ ਆ। ਸਰ ਇਸ ਤੋਂ ਇਲਾਵਾ ਜਿਹੜੇ ਨਸ਼ਾ ਮੁਕਤੀ ਕੇਂਦਰ ਵੀ ਆ ਹਨਾ, ਉਹਨਾਂ ਦੇ ਬਾਰੇ ਤੁਸੀਂ ਕੀ ਕਹਿਣਾ, ਕਿਸ ਤਰ੍ਹਾਂ ਨਸ਼ਾ ਮੁਕਤੀ ਕੇਂਦਰਾਂ ਦੇ ਵਿੱਚ ਜਿਹੜਾ ਰੁਝਾਨ ਆ ਉਹ ਨਸ਼ੇ ਦੇ ਵੱਲ ਘੱਟ ਕੀਤਾ ਜਾ ਸਕਦਾ ਨੌਜਵਾਨਾਂ? ਦੇਖੋ ਨਸ਼ਾ ਮੁਕਤੀ ਕੇਂਦਰ ਜਿਹੜੇ ਸਰਕਾਰ ਵੱਲੋਂ ਖੋਲ੍ਹੇ ਜਾਂਦੇ ਆ ਉਹ ਇੱਕ ਲੌਤਾ ਹੱਲ ਨਹੀਂ ਹੈ ਕਿਸੇ ਨੌਜਵਾਨ ਨੂੰ ਜਾਂ ਕਿਸੇ ਨੂੰ ਨਸ਼ੇ ਵਿੱਚੋਂ ਕੱਢਣ ਲਈ। ਨਸ਼ੇ ਵਿੱਚ ਕੱਢਣ ਵਾਸਤੇ ਸਭ ਤੋਂ ਜ਼ਿਆਦਾ ਜ਼ਰੂਰੀ ਹੈਗਾ ਕਿ ਬੱਚੇ ਦਾ ਮਾਇੰਡ ਸੈਟਅਪ ਜਾਂ ਉਹਨੂੰ ਕੰਪਨੀ ਜਾਂ ਉਹਨੂੰ ਸੁਸਾਇਟੀ ਇਹੋ ਜਿਹੇ ਲੋਕਾਂ ਦੀ ਦਿੱਤੀ ਜਾਵੇ ਜਿੱਥੇ ਨਸ਼ਾ ਨਹੀਂ ਹੋ ਰਿਹਾ। ਬਿਲਕੁਲ, ਮੇਰੇ ਫਰੈਂਡ ਸਰਕਲ ਦੇ ਵਿੱਚ ਕਾਫੀ ਸੀਗੇ ਮੇਰੇ ਸਾਥੀ ਜਿਹੜੇ ਨਸ਼ਾ ਕਰਦੇ ਸੀਗੇ, ਉਹਨਾਂ ਨੇ ਕਾਫੀ ਨਸ਼ਾ ਵੀ ਕੀਤਾ, ਲੇਕਿਨ ਉਸ ਤੋਂ ਬਾਅਦ ਵਿੱਚ ਉਹ ਨਸ਼ੇ ਤੋਂ ਵਿੱਚ ਇੱਕਦਮ ਬਾਹਰ ਆਏ
ਔਰ ਇਹ ਸ਼ਾਇਦ ਪਤਾ ਨਹੀਂ ਇਸ ਤੋਂ ਕਿੱਦਾਂ ਆਪਣੇ ਆਪ ਨੂੰ ਚੇਂਜ ਕਰ ਲੈਂਦੇ ਆ ਕਿ ਇੱਕਦਮ ਨਸ਼ੇ ਵਿੱਚੋਂ ਬਾਹਰ ਆਉਂਦੇ ਨੇ। ਨਸ਼ੇ ਵਿੱਚੋਂ ਬਾਹਰ ਆ ਕੇ ਉਹਨਾਂ ਨੇ ਆਪਣਾ ਕੋਈ ਕਾਰੋਬਾਰ ਸੈੱਟ ਕੀਤਾ ਅਤੇ ਆਪਣੇ ਆਪ ਨੂੰ ਇੱਕਦਮ ਬਦਲ ਲਿਆ। ਠੀਕ ਹੈ, ਨਸ਼ਾ ਛੱਡਣ ਵਾਸਤੇ ਦੂਜਾ ਨਸ਼ਾ ਲਾਉਣਾ ਪੈਂਦਾ, ਕੰਮ ਦਾ ਨਸ਼ਾ। ਹਾਂ, ਕੰਮ ਦਾ ਨਸ਼ਾ ਲਾ ਸਕਦੇ ਹੋ ਤੁਸੀਂ, ਜਾਂ ਤੁਸੀਂ ਜਿਵੇਂ ਕਹਿ ਸਕਦੇ ਹੋ ਕਿ ਆਪਾਂ ਪਰਮਾਤਮਾ ਵੱਲ ਜੁੜ ਸਕਦੇ ਹਾਂ। ਠੀਕ ਹੈ, ਬਸ ਇੱਦਾਂ ਦੀ ਕੋਈ ਚੀਜ਼ ਜੇ ਉਹ ਨੌਜਵਾਨ ਨੂੰ ਆਪਾਂ ਉਹਨੂੰ ਸਹੀ ਸੇਧ ਦੇ ਕੇ ਉਹਨੂੰ ਸਹੀ ਰਸਤੇ ਉੱਤੇ ਪਾ ਕੇ ਉਹਦੇ ਦਿਮਾਗ ਨੂੰ ਉਹਦੇ ਦਿਲ ਨੂੰ ਕੋਈ ਹਿੱਟ ਕਰੀਏ ਤਾਂ ਉਹ ਨਸ਼ਾ ਆਸਾਨੀ ਨਾਲ ਛੱਡ ਸਕਦਾ। ਹਰਵਿੰਦਰ ਜੀ, ਤੁਹਾਨੂੰ ਨਹੀਂ ਲੱਗਦਾ ਕਿ ਸਰਕਾਰ ਨੂੰ ਵੀ ਮਤਲਬ ਕਿ ਇਹਦੇ ਉੱਤੇ ਕੰਮ ਕਰਨਾ ਚਾਹੀਦਾ, ਅਲੱਗ ਅਲੱਗ ਪਿੰਡਾਂ ਦੇ ਵਿੱਚ ਜਾ ਕੇ, ਸੂਬਿਆਂ 'ਚ ਜਾ ਕੇ ਜਾਂ ਸ਼ਹਿਰਾਂ ਦੇ ਵਿੱਚ ਜਾ ਕੇ ਕੁਛ ਨਾ ਕੁਛ ਇੱਦਾਂ ਦੇ ਪ੍ਰੋਗਰਾਮ ਕਰਵਾਉਣੇ ਚਾਹੀਦੇ ਆ ਜਿਸ ਤੋਂ ਮਤਲਬ ਜਾਗਰੂਕਤਾ ਪੈਦਾ ਹੋਵੇ ਕਿ ਨਸ਼ਾ ਨਹੀਂ ਕਰਨਾ ਚਾਹੀਦਾ, ਉਹਦੇ ਸਾਈਡ ਇਫੈਕਟਸ ਦਿਖਾਉਣੇ ਚਾਹੀਦੇ ਆ। ਹਾਂਜੀ ਹਾਂਜੀ, ਵਿਸ਼ਾਲੀ ਜੀ, ਸਰਕਾਰ ਆਪਣੇ ਲੈਵਲ ਤੇ ਜਿੰਨੀ ਕੁ ਕੋਸ਼ਿਸ਼ ਉਹਨੂੰ ਕਰਨੀ ਚਾਹੀਦੀ ਹੈ ਉਨੀ ਕੁ ਉਹ ਕਰ ਰਹੀ ਹੈ। ਮੇਰਾ ਇਹ ਮੰਨਣਾ ਆ ਕਿ ਸਾਨੂੰ ਸਾਰੀਆਂ ਚੀਜ਼ਾਂ ਸਰਕਾਰ ਦੇ ਉੱਪਰ ਨਹੀਂ ਸੁੱਟਣੀਆਂ ਚਾਹੀਦੀਆਂ। ਅਸੀਂ ਕੂੜਾ ਆਪਣਾ ਚੱਕ ਕੇ ਘਰ ਦੇ ਵਿੱਚੋਂ ਕੂੜਾ ਇਕੱਠਾ ਕਰਕੇ ਗਲੀ 'ਚ ਸੁੱਟ ਦਿੰਦੇ ਹਾਂ, ਔਰ ਅਸੀਂ ਉਮੀਦ ਕਰਦੇ ਹਾਂ ਕਿ ਕੋਈ ਕਾਰਪੋਰੇਸ਼ਨ ਦਾ ਬੰਦਾ ਆਵੇ, ਮਿਊਨਸੀਪਲ ਕਾਰਪੋਰੇਸ਼ਨ ਦਾ ਬੰਦਾ ਆਵੇ ਔਰ ਕੂੜਾ ਚੱਕੇ। ਇਹ ਗਲਤ ਧਾਰਨਾ ਹੈ। ਨਸ਼ਾ ਵਿੱਚੋਂ, ਨਸ਼ੇ ਵਿੱਚੋਂ ਕਿਸੇ ਨੌਜਵਾਨ ਨੂੰ ਕੱਢਣਾ, ਉਹ ਸਭ ਤੋਂ ਪਹਿਲਾਂ ਪਹਿਲ ਸਾਨੂੰ ਘਰ 'ਚੋਂ ਹੀ ਕਰਨੀ ਪਏਗੀ। ਸਾਰੀਆਂ ਚੀਜ਼ਾਂ ਅਸੀਂ ਸਰਕਾਰ 'ਤੇ ਨਹੀਂ ਕਰ ਸਕਦੀਆਂ। ਜੇ ਅੱਜ ਸਾਡੇ ਕਿਸੇ ਬੱਚੇ ਦੀ ਜਾਨ ਜਾਂਦੀ ਹੈ ਨਾ, ਤੇ ਸਰਕਾਰ ਦਾ ਨੁਕਸਾਨ ਘੱਟ ਹੁੰਦਾ ਹੈ, ਲੇਕਿਨ ਉਹ ਪਰਿਵਾਰ ਦਾ ਜ਼ਿਆਦਾ ਹੁੰਦਾ। ਜੇ ਆਪਾਂ ਘਰੇਲੂ ਮੁੱਦੇ ਤੇ ਵੀ ਗੱਲ ਕਰੀਏ, ਮਤਲਬ ਕਿ ਨੌਜਵਾਨ ਪੀੜ੍ਹੀ ਤਾਂ ਖੈਰ ਇੱਕ ਪਾਸੇ ਗੱਲ ਆ, ਉਹਨਾਂ ਨੂੰ ਤਾਂ ਫਿਰ ਵੀ ਆਪਾਂ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਬਾਹਰ ਕੱਢ ਸਕਦੇ ਹਾਂ। ਉਹ ਆਪ ਵੀ ਜਦੋਂ ਉਹਨਾਂ ਨੂੰ ਪਤਾ ਲੱਗਦਾ ਕਿ ਹਾਂ ਸਾਡੀ ਜ਼ਿੰਦਗੀ ਖਰਾਬ ਹੋ ਰਹੀ ਆ ਤਾਂ ਲਾਈਨ ਤੇ ਆ ਜਾਂਦੀ ਆ ਜਿੰਨੀ ਤੱਕ ਜੀ ਜੀ। ਪਰ ਲੇਕਿਨ ਜਿਹੜੇ ਘਰੇਲੂ ਮੁੱਦੇ ਦੇ ਉੱਤੇ ਜੇ ਆਪਾਂ ਗੱਲ ਕਰੀਏ, ਬਹੁਤ ਘਰ ਵਾਲੀਆਂ ਜਿਹੜੀਆਂ ਆ ਜਾਂ ਬੱਚੇ ਪਰੇਸ਼ਾਨ ਆ ਕਿਉਂਕਿ ਉਹਨਾਂ ਦੇ ਜਿਹੜੇ ਫਾਦਰ ਸਾਹਿਬ ਆ ਜਾਂ ਫਿਰ ਜਿਹੜੀਆਂ ਪਤਨੀ ਉਹਨਾਂ ਦੇ ਪਤੀ ਨਸ਼ਾ ਬਹੁਤ ਕਰਦੇ ਆ ਤੇ ਕੁੱਟਮਾਰ ਵੀ ਕਰਦੇ ਆ ਘਰ, ਜਿਹਨਾਂ ਕਰਕੇ ਚਲੋ ਜਿਹੜੀ ਘਰ ਵਾਲੀ ਹੁੰਦੀ ਆ ਤਾਂ ਔਖੀ ਸੌਖੀ ਕੱਢ ਲੈਂਦੀ ਆ, ਬੱਚਿਆਂ ਦੀ ਜ਼ਿੰਦਗੀ ਖਰਾਬ ਹੁੰਦੀ ਆ। ਅਜਿਹੇ ਬੰਦਿਆਂ ਨੂੰ ਕਿਸ ਤਰੀਕੇ ਦੇ ਨਾਲ ਨਸ਼ੇ ਤੋਂ ਬਾਹਰ ਰਹਿਣਾ ਚਾਹੀਦਾ? ਦੇਖੋ, ਇਹੋ ਜਿਹਾ ਬੰਦਾ ਜਿਹੜਾ ਵਿਆਹਿਆ ਹੋਇਆ ਬੰਦਾ ਹੈ, ਬਿਲਕੁਲ, ਔਰ ਉਹਦੇ ਕੋਲ ਇੱਕ ਪਰਿਵਾਰ ਹੈ, ਦੋ ਬੱਚੇ ਨੇ, ਠੀਕ ਹੈ, ਉਹਦੀ ਪਤਨੀ ਹੈ, ਮਾਂ ਪਿਓ ਸਾਰੇ ਘਰੇ ਹੈਗੇ ਆ, ਔਰ ਉਹ ਮਾਰਕੁੱਟ ਵੀ ਕਰਦਾ ਹੈ ਘਰ ਦੇ ਵਿੱਚ, ਲੜਾਈ ਝਗੜਾ ਵੀ ਕਰਦਾ ਹੈ, ਠੀਕ ਹੈ, ਔਰ ਇਸ ਚੀਜ਼ ਦਾ ਹੱਲ ਤੇ ਫਿਰ ਉਹਨੂੰ ਨਸ਼ਾ ਕੇਂਦਰ ਦੇ ਵਿੱਚ ਸੁੱਟਿਆ ਜਾਵੇ ਤਾਂ ਉਹ ਜ਼ਿਆਦਾ ਬੈਟਰ ਹੈਗਾ। ਕਿਉਂਕਿ ਦੇਖੋ, ਸੁਧਰਨ ਦੀ ਕੋਈ ਉਮਰ ਨਹੀਂ ਹੁੰਦੀ, ਹੈ ਨਾ, ਸੁਧਰਿਆ ਤਾਂ ਜਾ ਸਕਦਾ ਆ, ਠੀਕ ਹੈ, ਸੁਧਰਨਾ ਕੋਈ ਇੰਨਾ ਔਖਾ ਗੱਲ ਨਹੀਂ ਹੈਗੀ, ਲੇਕਿਨ ਵਿਗੜਨਾ ਬੜਾ ਸੌਖਾ ਆ। ਸੁਧਰਨਾ ਵੀ ਸੌਖਾ ਆ, ਵਿਗੜਨਾ ਵੀ ਸੌਖਾ ਆ, ਸਿਰਫ ਇੱਕ ਸਾਡੇ ਦਿਮਾਗ ਦੀ ਇੱਕ ਬਲੌਕ ਹੈ, ਅਸੀਂ ਇੱਕ ਨਾ ਇੱਕ ਜਗ੍ਹਾ 'ਤੇ ਬੱਝੇ ਹੋਏ ਹਾਂ, ਸਾਨੂੰ ਉਹ ਜੰਜੀਰਾਂ ਦਿਮਾਗ ਦੇ ਵਿੱਚੋਂ ਤੋੜਨੀਆਂ ਪੈਣਗੀਆਂ। ਮੈਂ ਗੱਲ ਕਰ ਰਿਹਾ ਸੀ ਅਨਪੜ੍ਹਤਾ, ਅਨਪੜ੍ਹਤਾ ਦਾ ਮਤਲਬ ਕਿ ਅਸੀਂ ਜਾਗਰੂਕ ਨਹੀਂ ਹੈ। ਨਸ਼ਾ ਕਰਨ ਵਾਲਾ ਨੌਜਵਾਨ ਜਾਂ ਨਸ਼ਾ ਕਰਨ ਵਾਲਾ ਬੱਚਾ ਉਹ ਮੁਜਰਮ ਨਹੀਂ ਹੈ। ਸਰਕਾਰ ਕਈ ਵਾਰੀ ਕੀ ਕਰਦੀ ਆ ਕਿ ਨਸ਼ਾ ਕਰਨ ਵਾਲਿਆਂ ਨੂੰ ਮੁਜਰਮ ਦੇ ਤੌਰ ਦੇ ਉੱਤੇ ਪੇਸ਼ ਕਰ ਦਿੰਦੀ ਹੈ, ਇਹ ਗਲਤ ਸਿਸਟਮ ਹੈ। ਉਹ ਵਿਕਟਮ ਹੈ ਉਹ, ਠੀਕ ਹੈ, ਔਰ ਉਹਨੂੰ ਵਿਕਟਮ ਦੇ ਤੌਰ ਦੇ ਉੱਤੇ, ਇੱਕ ਮਰੀਜ਼ ਦੇ ਤੌਰ ਦੇ ਉੱਤੇ ਉਹਨੂੰ ਟ੍ਰੀਟ ਕਰਨਾ ਚਾਹੀਦਾ ਸੀ। ਦੂਜੀ ਗੱਲ, ਸਰਕਾਰ ਵੱਲੋਂ ਦੇਖੋ, ਜਿਹੜਾ ਨਸ਼ਾ ਕਰ ਰਿਹਾ ਆ ਉਹਨੂੰ ਤਾਂ ਛੁਡਾਇਆ ਜਾ ਸਕਦਾ, ਲੇਕਿਨ ਉਸ ਤੋਂ ਵੀ ਜ਼ਿਆਦਾ ਚੀਜ਼ ਜ਼ਰੂਰੀ ਹੈਗੀ ਆ ਕਿ ਨਸ਼ੇ ਦੀ ਸਪਲਾਈ ਨੂੰ 100% ਹਾਂਜੀ ਬੰਦ ਕੀਤਾ ਜਾਵੇ, ਔਰ ਉਹ ਵੀ ਪੂਰੀ ਇਮਾਨਦਾਰੀ ਨਾਲ। ਇਹ ਨਹੀਂ ਬੇ ਇਸ ਚੀਜ਼ 'ਚ ਜੋ ਤੁਸੀਂ ਬੇਈਮਾਨੀ ਕਰੋਗੇ ਨਾ, ਇੱਥੇ ਵੀ ਤਾਂ ਕਿਤੇ ਨਾ ਕਿਤੇ ਸਰਕਾਰ ਜਿਹੜੀ ਹੈ ਜ਼ਿੰਮੇਵਾਰ ਹੈਗੀ ਹੈ ਵੀ ਨਸ਼ਾ ਆਉਂਦਾ ਕਿੱਥੋਂ ਪਿਆ ਇੰਨਾ। ਹਾਂਜੀ, ਬਹੁਤ ਖਬਰਾਂ ਦੇ ਵਿੱਚ ਆਪਾਂ ਦੇਖਦੇ ਹਾਂ, ਆਏ ਦਿਨ ਖਬਰਾਂ ਆਈਆਂ ਰਹਿੰਦੀਆਂ ਆ ਵੀ ਇੱਥੇ ਨਸ਼ਾ ਫੜ ਲਿਆ, ਸਰਕਾਰ ਨੇ ਇੱਥੋਂ ਇੰਨਾ ਫੜ ਲਿਆ, ਇੱਥੋਂ ਇੰਨਾ ਫੜ ਲਿਆ, ਪਰ ਫਿਰ ਵੀ ਪੰਜਾਬ ਦੇ ਵਿੱਚ ਜਿਹੜਾ ਨਸ਼ਾ ਮੁੱਕਣ ਦਾ ਨਾਮ ਨਹੀਂ ਲੈ ਰਿਹਾ। ਮੈਂ ਤੁਹਾਨੂੰ ਵਿਸ਼ਾਨੀ ਜੀ ਉਹੀ ਗੱਲ ਕਰ ਰਿਹਾ ਸੀਗਾ ਕਿ ਸਰਕਾਰ ਨੂੰ ਇਸ ਚੀਜ਼ ਵੱਲ ਇਮਾਨਦਾਰੀ ਵੱਲ ਧਿਆਨ ਦੇਣਾ ਚਾਹੀਦਾ, ਠੀਕ ਹੈ, ਬਹੁਤ ਹੀ ਜ਼ਿਆਦਾ ਇਮਾਨਦਾਰੀ ਵੱਲ। ਔਰ ਸਰਕਾਰ ਨੂੰ ਦੇਖੋ, ਮੇਰੇ ਘਰ ਮੇਰਾ ਪਰਿਵਾਰ ਹੈ, ਮੇਰੇ ਬੱਚੇ ਹੈ, ਜੇ ਮੇਰੇ ਘਰ ਮੇਰੇ ਬੱਚੇ ਵਿਗੜਨ ਦੀ ਹਾਲਤ ਵਿੱਚ ਜਾਣਗੇ ਤਾਂ ਮੈਂ ਸੀਰੀਅਸ ਹੋ ਕੇ ਉਸ ਗੱਲ ਨੂੰ ਸੋਚਾਂਗਾ, ਠੀਕ ਹੈ, ਮਹਿਸੂਸ ਕਰਾਂਗਾ, ਉਹਨਾਂ ਦੇ ਗਲਤ ਕਦਮਾਂ ਨੂੰ ਰੋਕਾਂਗਾ, ਕਿਉਂਕਿ ਮੈਨੂੰ ਪਤਾ ਆ ਮੇਰਾ ਆਉਣ ਵਾਲਾ ਭਵਿੱਖ ਜਿਹੜਾ ਉਹ ਮੇਰੇ ਬੱਚਿਆਂ ਦੀ ਜਿਹੜੀ ਜ਼ਿੰਦਗੀ ਹੈ ਉਹ ਖਰਾਬ ਹੋਣੀ ਹੈ। ਸਰਕਾਰ ਨੂੰ ਵੀ ਇਹੀ ਸੋਚਣਾ ਚਾਹੀਦਾ, ਮੁੱਖ ਮੰਤਰੀ ਹੋ ਗਿਆ ਜਾਂ ਸਾਡੇ ਹੋਰ ਮੰਤਰੀ ਸਾਹਿਬਾਨ ਹੋ ਗਿਆ, ਉਹ ਅਸੀਂ ਉਹਨਾਂ ਦਾ ਪਰਿਵਾਰ ਹੈ, ਅਸੀਂ ਉਹਨਾਂ ਨੂੰ ਚੁਣ ਕੇ ਭੇਜਿਆ, ਔਰ ਉਹਨਾਂ ਦਾ ਪਹਿਲਾ ਉਹਨਾਂ ਦੀ ਪਹਿਲ ਇਹੀ ਬਣਦੀ ਹੈ ਕਿ ਨਸ਼ੇ ਦੀ ਸਪਲਾਈ ਨੂੰ 100% 100% ਉਸ ਸਪਲਾਈ ਨੂੰ ਇਮਾਨਦਾਰੀ ਦੇ ਨਾਲ ਰੋਕਿਆ ਜਾਵੇ। ਸਰ, ਇੱਕ ਚੀਜ਼ ਹੋਰ ਮੇਰੇ ਦਿਮਾਗ ਦੇ ਵਿੱਚ ਆਉਂਦੀ ਪਈ ਸੀਗੀ ਕਿ ਜਿੱਦਾਂ ਹੁਣ ਮੰਨ ਲਓ ਕੋਈ ਇੱਕ ਨੌਜਵਾਨ ਆ ਨਾ, ਉਹ ਬੇਹਿਸਾਬੀ ਸ਼ਰਾਬ ਜਾਂ ਕਹਿੰਦਾ ਹੋਰ ਕਈ ਤਰ੍ਹਾਂ ਦਾ ਨਸ਼ਾ ਖਰੀਦ ਲੈਂਦਾ, ਤੁਹਾਨੂੰ ਨਹੀਂ ਲੱਗਦਾ ਹੈਗਾ ਕਿ ਸਰਕਾਰ ਨੂੰ ਕੁਛ ਇਸ ਤਰ੍ਹਾਂ ਦਾ ਸਿਸਟਮ ਕਰਨਾ ਚਾਹੀਦਾ ਆ, ਜਿੱਦਾਂ ਮੰਨ ਲਓ ਕਿ ਆਧਾਰ ਕਾਰਡ ਦੇ ਨਾਲ ਹੀ ਲਿੰਕ ਆ, ਤਾਂ ਕਿ ਨਾਬਾਲਿਗ ਜਿਹੜੇ ਬੱਚੇ ਆ ਉਹ ਨਸ਼ਾ ਨਾ ਲੈ ਸਕਣ, ਤੇ ਉਹਦੇ ਉੱਤੇ ਵੀ ਇੱਕ ਅਮਾਊਂਟ ਫਿਕਸ ਕਰ ਦੇਣੀ ਚਾਹੀਦੀ ਆ ਕਿ ਇਸ ਆਧਾਰ ਕਾਰਡ ਦੇ ਉੱਤੇ ਇੰਨਾ ਹੀ ਨਸ਼ਾ ਇੱਕ ਦਿਨ ਦੇ ਵਿੱਚ ਜਾ ਸਕਦਾ ਆ। ਵਿਸ਼ਾਲੀ ਜੀ, ਇਹ ਨਾ ਚੀਜ਼ ਪ੍ਰੈਕਟੀਕਲ ਨਹੀਂ ਹੈਗੀ,
मैं तुहानू सही गल दसा, जे कोई बच्चा सीधा ठेके तो जाके शराब नहीं लेगा तो उहदे उहने ठेकेदार ने की कीता होना कि कंध दे विच इक मोरी कीती होनी आ, उहनू उत्थों मिल जाणी आ। मैं तुहानू इह कह रिहा कि इह सिस्टम सरकार ही बना सकती है। साडियां सरकारां नू सिक्ख्या नीति इदां दी बनाउणी चाहीदी है कि जिथे असीं बच्चियां नू नशे ना करन बारे उन्हां नू अवेयर करिए, नशे दे जिहड़े बुरे प्रभाव साडी जिंदगी ते पैंदे आ। देखो नशा करन दा जिहड़ा बुरा प्रभाव है उह कल्ला शरीर ते नहीं पैंदा, इक जदों परिवार दे विच कोई बच्चा जां कोई नौजवान नशा करदा ना ते उहदा प्रभाव कल्ला उहदे ते नहीं पैंदा, उहदे जे परिवार दे विच पंज मैंबर ने ਤੇ ਪੰਜ ਮੈਂਬਰਾਂ ਦੀ ਜ਼ਿੰਦਗੀ ਦੇ ਉੱਤੇ ਵੀ ਬੁਰਾ ਪ੍ਰਭਾਵ ਪੈਂਦਾ, ਉਹਦਾ ਇਕੱਲੇ ਤੇ ਨਹੀਂ ਹੁੰਦਾ। ਠੀਕ ਹੈ ਸਰ, ਬਹੁਤ ਬਹੁਤ ਧੰਨਵਾਦ ਤੁਹਾਡਾ ਇਸ ਪ੍ਰੋਗਰਾਮ ਦਾ ਹਿੱਸਾ ਬਣਨ ਦੇ ਲਈ ਤੇ ਬਹੁਤ ਵਧੀਆ ਜਾਣਕਾਰੀ ਜਿਹੜੀ ਹੈ ਤੁਸੀਂ ਸਾਡੇ ਨਾਲ ਸਾਂਝੀ ਕੀਤੀ। ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਤੇ ਹੁਣ ਸਾਨੂੰ ਦਿਓ ਇਜਾਜ਼ਤ ਤੇ ਬਣੇ ਰਹੋ ਹਰਜਸ ਟੀਵੀ ਦੇ ਨਾਲ, ਮੁੜ ਤੋਂ ਹਾਜ਼ਰ ਹੋਵਾਂਗੇ ਤੁਹਾਡੇ ਨਾਲ ਵਿਚਾਰ ਚਰਚਾ ਪ੍ਰੋਗਰਾਮ ਦੇ।